ਪੰਜਾਬ 'ਚ ਚੋਰਾਂ ਦਾ ਆਤੰਕ ਇੰਨਾ ਵੱਧ ਗਿਆ ਕਿ ਚੋਰ ਧਾਰਮਿਕ ਸਥਾਨਾਂ ਨੂੰ ਨਿਸ਼ਾਨਾ ਬਣਾਉਂਦਿਆਂ ਵੀ ਗੁਰੇਜ਼ ਨਹੀਂ ਕਰਦੇ। ਤਾਜ਼ਾ ਮਾਮਲਾ ਦੀਨਾਨਗਰ ਤੋਂ ਸਾਹਮਣੇ ਹੈ, ਜਿੱਥੇ ਚੋਰਾਂ ਨੇ 2 ਗੁਰਦੁਆਰਿਆਂ ਅਤੇ ਇੱਕ ਕਿਰਿਆਨੇ ਦੀ ਦੁਕਾਨ ਨੂੰ ਨਿਸ਼ਾਨਾ ਬਣਾਉਂਦਿਆਂ ਹਜ਼ਾਰਾਂ ਨਕਦੀ ਲੁੱਟ ਲਈ। ਇਹ ਘਟਨਾ ਦੀਨਾਨਗਰ ਦੇ ਪਿੰਡ ਸੰਗੋਰ ਦੀ ਹੈ, ਜਿੱਥੇ ਦੇਰ ਰਾਤ ਸ਼ਾਤਿਰ ਚੋਰਾਂ ਨੇ ਕਰਿਆਨੇ ਦੀ ਦੁਕਾਨ ਦੇ ਤਾਲੇ ਤੋੜ ਕੇ 40,000 ਰੁਪਏ ਦੀ ਨਕਦੀ ਉਠਾਈ ਅਤੇ ਬਾਅਦ ਵਿੱਚ ਪਿੰਡ ਮੁਲਕਚਕ ਅਤੇ ਪਿੰਡ ਸੰਗੌਰ ਦੇ ਗੁਰੂ ਘਰਾਂ ਦੀਆਂ ਗੋਲਕਾਂ ਤੋੜ ਕੇ ਪੈਸੇ ਕੱਢ ਕੇ ਰਫੂ ਚੱਕਰ ਹੋ ਗਏ। ਇਹ ਸਾਰੀ ਘਟਨਾ ਗੁਰਦੁਆਰਾ ਸਾਹਿਬ ਦੇ ਵਿੱਚ ਲੱਗੇ CCTV ਕੈਮਰਿਆਂ ਦੇ ਵਿੱਚ ਕੈਦ ਹੋ ਗਈ। ਅਸੀਂ 9:30 ਵਜੇ ਦੁਕਾਨ ਬੰਦ ਕੀਤੀ ਹੈ। ਬਸ ਖਾਣਾ ਘਰ ਚਲ ਗਿਆ, ਖਾਣਾ ਖਾਦਾ ਫੈਮਿਲੀ ਲੈ ਕੇ ਮੈਂ ਆਪਣੀ, ਤੇ ਫਿਰ ਮੈਂ ਇੱਥੇ ਦੁਕਾਨ ਤੇ ਆ ਗਿਆ ਵਾਂ। ਤੇ ਭਾਈ 11:30 ਵਜੇ ਤੱਕ ਅਸੀਂ ਤਾਂ ਜਾਗਦੇ ਰਹੇ ਹਾਂ। ਤੇ ਕਰੀਬ 12 ਵਜੇ 11:30 ਵਜੇ ਪੁਲਿਸ ਆਈ ਆ ਤੇ ਉਹ ਨਾਕੇ ਤੇ ਚਲ ਗਈ ਪਿੰਡ ਸ਼ਮਸ਼ੇਰਪੁਰ। ਤੇ ਉਸ ਤੋਂ ਬਾਅਦ 12 ਵਜੇ ਤੋਂ ਲੈ ਕੇ 1:30 ਵਜੇ ਦੇ ਵਿੱਚ ਚੋਰੀ ਹੋਈ ਆ। ਤੇ ਇੱਕ ਸਾਡੀ ਦੁਕਾਨ ਭੰਨੀ ਆ ਤੇ ਲਾਗੇ ਤਿੰਨ ਗੁਰਦੁਆਰੇ ਸਾਹਿਬ ਗੋਲਕਾਂ ਭੰਨੀਆਂ ਆ। ਅਸੀਂ ਆਪਣੇ 9:30 ਵਜੇ ਦੁਕਾਨ ਬੰਦ ਕਰਕੇ ਹਾਂ ਤੇ ਮੁੰਡਾ ਸ਼ੌਣ ਇੱਥੇ ਆ ਗਿਆ। ਤੇ ਉਸ ਤੋਂ ਬਾਅਦ ਜੇ ਸਵੇਰੇ ਉੱਠ ਕੇ ਵੇਖਿਆ ਅਸੀਂ 3:30 ਵਜੇ 4 ਵਜੇ ਤੇ ਦੁਕਾਨ ਦੇ ਜੰਦੇ ਟੁੱਟੇ ਹੋਏ। ਤੇ ਉਸ ਤੋਂ ਬਾਅਦ ਫਿਰ ਪੁਲਿਸ ਆਈ ਆ ਸ਼ਮਸ਼ੇਰਪੁਰ ਨਾਕੇ ਤੋਂ। ਅਸੀਂ ਉਹਨਾਂ ਨੂੰ ਚੈੱਕ ਕਰਵਾਇਆ। ਉਹ ਕਹਿੰਦੇ ਤੁਸੀਂ ਥਾਣੇ ਆਓ ਤੇ ਨਾ ਕਰਦਾ ਉੱਥੇ ਆਪਣੇ FIR ਦਰਜ ਕਰਾਓ। ਦੇਖੋ ਜੀ, ਪੁਲਿਸ ਦੇ ਹੁੰਦਿਆਂ ਵੀ ਇਹੋ ਜਿਹਾ ਕੁਝ ਹੋਏ ਤੇ ਫਿਰ ਬੜੀ ਗੱਲ ਆ। ਅਸੀਂ ਤਾਂ ਕਹਿੰਦੇ ਹਾਂ ਵੀ ਚੋਰ ਫੜੇ ਜਾਣ, ਅੱਗੇ ਤੋਂ ਇਹੋ ਜਿਹਾ ਕੋਈ ਘਟਨਾ ਨਾ ਹੋਣੇ। ਅੱਧਾ ਕਿਲੋਮੀਟਰ ਦੂਰ ਹੈ ਜੀ ਸ਼ਮਸ਼ੇਰਪੁਰ। ਦੇਖੋ 4 ਵਜੇ ਦਾ ਟਾਈਮ ਹੈ ਜਦੋਂ ਮਤਲਬ ਗੁਰਦੁਆਰਾ ਸਾਹਿਬ ਆਇਆ ਗ੍ਰੰਥੀ ਪਾਠ ਕਰਨ, ਤੇ ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਇੱਥੇ ਤੇ ਚੋਰੀ ਹੋ ਗਈ ਆ, ਵੀ ਮਤਲਬ ਪੈਰ ਪੂਰ ਲੱਗੇ ਨੇ ਅੰਦਰਲੇ ਪਾਸੇ ਹਾਲ 'ਚ। ਤੇ ਮੈਂ ਮਤਲਬ ਆਇਆ ਉਸੇ ਮੌਕੇ ਹੀ, ਤੇ ਆਉਂਦਿਆਂ ਨੂੰ ਵੇਖਿਆ ਵੀ ਇੱਧਰਲੇ ਪਾਸੇ ਗੋਲਕ ਜਿਹੜੀ ਉਹਨਾਂ ਚੁੱਕ ਕੇ ਨਾ, ਤੇ ਪਹਿਲਾਂ ਤੇ ਆਹ ਗ੍ਰਿਲ ਜਿਹੜੀ ਆ ਇਹ ਪੁੱਟੀ ਆ। ਤੇ ਗ੍ਰਿਲ ਪੁੱਟਣ ਤੋਂ ਬਾਅਦ ਫਿਰ ਅੰਦਰ ਗਿਆ ਇੱਕ ਬੰਦਾ, ਤੇ ਉਹਦੇ ਤੋਂ ਬਾਅਦ 'ਚ ਉੱਧਰੋਂ ਚੁੱਕ ਕੇ ਨਾ ਆਪਣੇ ਕੀ ਦਾ ਨਾਂ ਗੋਲਕ, ਤੇ ਇੱਧਰਲੇ ਪਾਸੇ ਲਿਆਂਦੀ ਹੈ ਤੇ ਤੋੜ ਕੇ ਉਹਦੇ ਵਿੱਚੋਂ ਜਿੰਨੀ ਵੀ ਕੋਈ ਮਾਇਆ ਹੈਗੀ ਉਹ ਲੈ ਗਏ ਨੇ। ਕੋਈ 1:20 ਦਾ ਟਾਈਮ ਹੀ ਰਾਤ। ਤੇ ਬਾਅਦ 'ਚ ਇਹ ਦਰਵਾਜ਼ਾ ਸਾਡੇ ਰਸੋਈ ਜੀ ਹੈ, ਤੇ ਬਰਤਨ ਰੱਖੇ ਨੇ ਅਸੀਂ, ਤੇ ਇਹ ਵੀ ਦਰਵਾਜ਼ਾ ਕੁੰਡਾ ਟੁੱਟਾ ਦਾ ਸੀ। ਹੋਰ ਵੀ ਇੱਕ ਪਿੰਡ ਗੁਰਦੁਆਰਾ ਸਾਹਿਬ ਉੱਧਰਲੇ ਪਾਸੇ ਹੈਗਾ, ਤੇ ਉੱਥੇ ਵੀ ਆਪਣੇ ਚੋਰੀ ਹੋ ਗਈ ਹੈ। ਦਰੰਗਲੇ ਥਾਣੇ ਵਿੱਚ ਸਾਡੇ ਸਲਾਮਪੁਰ ਪਿੰਡ ਪੈਂਦਾ ਹੈ, ਉੱਥੇ ਦੁਕਾਨ ਵਿੱਚ ਚੋਰੀ ਹੋਈ ਹੈ, ਜਿੱਥੋਂ ਉਹਨਾਂ ਨੇ ਸਾਨੂੰ ਦੱਸਿਆ ਕਿ ਸਾਡਾ ਕੁਝ ਸਮਾਨ ਦੁਕਾਨ ਦੇ ਵਿੱਚੋਂ ਚੋਰੀ ਹੋਇਆ। ਤੇ ਇਸ ਸੰਬੰਧ ਵਿੱਚ ਸਾਨੂੰ ਕੁਝ CCTV ਫੁਟੇਜ ਮਿਲੀ ਹੈ, ਜਿਹਦੇ ਵਿੱਚ 2 ਲੜਕਿਆਂ ਨੇ ਮੂੰਹ ਬੰਨੇ ਹੋਏ ਆ, ਤੇ ਅਸੀਂ ਉਹਨਾਂ ਦੀ ਸ਼ਨਾਖਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਸਾਨੂੰ ਲੱਗਦਾ ਅਸੀਂ ਜਲਦੀ ਬੰਦੇ ਨੂੰ ਟਰੇਸ ਕਰ ਲਵਾਂਗੇ। ਮੁਕੱਦਮਾ ਅਸੀਂ ਦਰਜ ਕਰ ਲਿਆ ਤੇ ਇਨਵੈਸਟੀਗੇਸ਼ਨ ਜਾਰੀ ਹੈ। ਮਲੂਕਚੱਕ ਪਿੰਡ ਹੈਗਾ ਸਾਡੇ ਦਰੰਗਲੇ ਥਾਣੇ 'ਚ ਪੈਂਦਾ। ਉਹ ਵੀ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਤਾਲੇ ਤੂਲੇ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਉੱਥੇ ਕੋਈ ਸਕਸੈਸਫੁਲ ਨਹੀਂ ਹੋਏ ਬੰਦੇ, ਸੋ ਉੱਥੇ ਕੋਈ ਨੁਕਸਾਨ ਨਹੀਂ ਹੋਇਆ। ਤੇ ਫਿਰ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਬੰਦੇ ਸਾਨੂੰ ਫੁਟੇਜ ਮਿਲੀ ਹੈ ਉੱਥੋਂ ਅਸੀਂ ਟਰੇਸ ਕਰਕੇ ਉਹਨਾਂ ਦੇ ਖਿਲਾਫ ਜੋ ਵੀ ਕਾਰਵਾਈ ਬਣਦੀ ਕੀਤੀ ਜਾਏ।